इस्लाम करना है नहीं अवेला यार रात 11 बज गए ने इन टाइम कर आंदा कोई पर छड कोनी खाया सुबह वे फोन कर लेने एक फोन चुकया ने की छड़ा पाणे नूं दस की तुसी हर टाइम मेरे पीछे पै रहंदे हो मेरे दोस्त मेरे दोस्त मेरे दोस्त टाइम सर मैं घर आ नहीं आंदा अज ही लेट होया वा आ देख ले एदी मां दी शर प्यो ना किदी बदतमीजी ना बोल रहा चलो भैया बिल्कुल नहीं आगे तेन पता नहीं अपने प्यो ने गल किस तरह करनी चाहिए क्यों बच्चे गुस्से हो गया ना कुछ नहीं होता अगर छोटा जा देखेगा बच्चा नहीं ये बहुत बड़ा हो गया भैना है तौर तरीके ने तैयारी ये प्यो ना जबान लड़ा लग पे कहा बच्चा रह गया और डैडी जी ਐ ਤੁਹਾਡੀਆਂ ਫਜ਼ੂਲ ਗੱਲਾਂ ਦਾ ਨਾ ਮੇਰੇ ਕੋਲ ਟਾਈਮ ਹੈ ਨਹੀਂ ਆਲਰੇਡੀ ਮੈਂ ਨਾ ਸਵੇਰ ਬੇਲੀਆਂ ਨਾਲ ਘੁੰਮਣ ਜਾਣਾ ਗੱਡੀ ਤੇ ਮੈਂ ਆਪਣੀ ਕੱਢਣੀ ਤੇ ਮੇਰੇ ਕੋਲ ਪੈਟਰੋਲ ਜੋਗੇ ਪੈਸੇ ਹੈ ਨਹੀਂ ਮੈਨੂੰ ਉਹ ਵੀ ਦਿਓ ਪੁੱਤਰ ਤੈਨੂੰ ਤਾਂ ਮੈਂ ਟਗਾ ਨਾ ਦਿਆਂ ਤੈਨੂੰ ਪਤਾ ਕਿੰਨੇ ਮਹਿੰਦਾ ਪੈਸੇ ਕਮਾਉਣਾ ਤੈਨੂੰ ਪਤਾ ਸਵੇਰ 7 ਵਜੇ ਜਾਣਾ ਰਾਤ ਨੂੰ 8 ਵਜੇ ਆਉਣਾ ਤੈਨੂੰ ਪਤਾ ਲੋਕਾਂ ਨੂੰ ਠੱਗ ਠੂ ਕੇ ਤੇਰੇ ਵਾਸਤੇ ਪੈਸੇ ਕਮਾਉਣਾ ਤੈਨੂੰ ਪੈਸੇ ਦੇ ਦਿਆਂ ਤੂੰ ਐਵੇਂ ਟਾਗੇ ਦੇ ਮੇਰੇ ਕੋਲ ਕੋਈ ਪੈਸੇ ਨਹੀਂ ਨਾ ਰੱਖੀ ਇੱਕ ਟੈੜੇ ਪਾਣ ਦਿੰਦੇ ਨਾ यार पपी की है बंदा हर टाइम पैसे नहीं रोंदा रहना पैसे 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 पैसा पैसा पैसे तो लावा इन्हां दे मुंह ते मैं कदी कोई और गल वेखी नहीं बोल तो मेरा जबान लड़ाउणी है देख रहा मेरे नाल बदतमीजी कर रहा है और इन गल कौन छितरे कमी इनू मान मुंडे ते हाथ चुकेगा मेरे नाल खियो ओ पपी मार लैंदे ने मैनू होर ने मेरे लिए कीता की है गाला कट लिया मार लिया थप्पड़ मार लिया अगर पपी इन्हें जिंदगी च मेरे लिए कुछ कीता होए ते गराए मैनू की कीता तेरा जी दसना पया तेनू हां जी दसो जे मैं किते जाना होवे तां लड़ना जे मैं आखा मैं दोस्तां ने जाना है तां लड़ना कोई ईच अपराध आई है तुसी तां लड़ना जे मैं आखा आपू पार्टी ते जाना पैसे दे रहे है नी पैसे है नी भैणा वेख लिया मेरा जबान खे लड़ावा पया एक 125 मंगिया सीगा किथे खड़ा आ गया नजर नहीं आ रहा पपी 3 साल हो गए मंगदे होए मैनू ਉੱਤਰ ਜਦੋਂ ਛੋਟਾ ਹੈ ਨਾ ਤੂੰ ਇੱਕ ਫੋਨ ਮੰਗਣਾ ਮੈਂ ਤੈਨੂੰ 2000 ਦੇਣਾ ਨਾ ਹੋਰ ਤੇ ਹੋਰ ਤੇਰੀ ਸਾਲਗਿਰਾ ਵਾਸਤੇ ਮੈਂ ਆਪਣੇ ਦੋਸਤਾਂ ਪੈ ਠੱਗਦਾ ਰਿਹਾ ਉਹਨਾਂ ਪੈਸਿਆਂ ਦਾ ਤੇਰੇ ਵਾਸਤੇ ਕੇਕ ਲਿਆਉਂਦਾ ਰਿਹਾ ਭੁੱਲ ਗਿਆ ਸਾਰੀ ਗੱਲਾਂ ਤੇ ਫਿਰ ਸੁਣਾਈ ਕਿਉਂ ਜਾਂਦੇ ਜੇ ਸੁਣਾ ਤਾਂ ਮੇਰੇ ਵਾਸਤੇ ਪਿਆ ਤਾਂ ਤੈਨੂੰ ਸਾਹਸ ਹੋ ਜੇ ਮੈਂ ਤੇਰੇ ਵਾਸਤੇ ਕੀ ਕੀਤਾ ਤੇਰੇ ਵਾਸਤੇ ਮੈਂ ਕੀ ਨਹੀਂ ਕੀਤਾ ਇਹ ਫੋਨ ਦੇਖਦਾ ਪਿਆ ਦੇਖ ਧਿਆਨ ਨਾਲ ਇਹ ਤੇਰੇ ਕੋਲ ਹੀ ਹੁੰਦਾ ਸੀ ਤੂੰ ਇੱਕ ਦਫ਼ਾ ਕਿਹਾ ਸੀ ਇਹ ਫੋਨ ਰੱਖਦਾ ਮੈਨੂੰ ਸ਼ਰਮ ਆਉਂਦੀ ਹੈ ਇਹਨੂੰ ਮੈਂ ਖੜੇ ਪੈਰ ਤੇ ਕਾਸ਼ੀ ਨੂੰ 1,00,000 ਰੁਪਏ ਤੈਨੂੰ ਮੋਬਾਈਲ ਲਾ ਦਿੱਤਾ ਸੀ ਤੈਨੂੰ ਪਤਾ ਮੈਂ 1,00,000 ਰੁਪਏ ਕਿਸਾ ਕਿਸਤਾ ਇਕੱਠਾ ਕੀਤਾ ਕਦੀ ਕਿਸੇ ਨੂੰ ਪੁੱਛਿਆ ਕਦੀ ਕਿਸੇ ਨੂੰ ਪੁੱਛ ਤੂੰ ਹਾਲੇ ਵੀ ਆ ਨਾ ਮੇਰੇ ਵਾਸਤੇ ਕੁਛ ਨਹੀਂ ਕੀਤਾ ਮੋਟਰਸਾਈਕਲ ਵਾਸਤੇ ਮੈਂ ਰਿਪੇਅਰ ਪਿਆ ਜੋੜ ਰਿਹਾ ਹੁਣ ਮਿਸਤਰੀ ਮੈਨੂੰ ਚੇੜਾ ਕਰਦਾ ਤੁਹਾਡਾ ਪਟਸਾ ਮੋਟਰਸਾਈਕਲ ਜਵਾਬ ਦੇ ਗਿਆ ਐਂ ਦੇ ਦੇ ਰੁਪਇਆ ਤੇਰੀ ਲਾ ਲਓ ਪਰ ਮੈਂ ਮਿਸਤਰੀ ਆ ਗੱਲਾਂ ਨਹੀਂ ਸੁਣੀਆਂ ਮੈਂ ਤੇਰੇ ਵਾਸਤੇ 1,00,000 ਰੁਪਏ ਜੋੜਦਾ ਰਿਹਾ ਤੇਰੀ ਖੁਸ਼ੀ ਵਿੱਚ ਸਾਡੀ ਖੁਸ਼ੀ ਸੀ 3 ਸਾਲ ਹੋ ਗਏ ਮੈਂ ਆਪਣਾ ਸੂਟ ਇੱਕ ਨਵਾਂ ਨਹੀਂ ਬਣਾਇਆ ਸਿਰਫ ਤੇਰੀਆਂ ਜ਼ਰੂਰਤਾਂ ਵਾਸਤੇ ਆਪਣੇ ਖੁਸ਼ੀਆਂ ਆਪਣੇ ਜਾ ਤੇਰੇ ਵਾਸਤੇ ਸਾਰੇ ਮਾਰ ਤੂੰ ਹਾਲੇ ਵੀ ਕਹਿ ਰਿਹਾ ਸਾਡੇ ਵਾਸਤੇ ਕੀਤਾ ਕੀ ਭੈਣਾ ਤੂੰ ਬਸ ਚੁੱਪ ਕਰ ਜਾ ਅੱਜ ਹਿਸਾਬ ਮੰਗ ਲੈਣਾ ਤੇ ਅੱਜ ਹਿਸਾਬ ਦੇ ਹੀ ਲੈਣ ਦੇ ਮੈਂ ਇਹਦੇ ਵਾਸਤੇ ਕੀਤਾ ਕੀ ਭੈਣਾ ਇਹਦੀਆਂ ਗੱਲਾਂ ਸੁਣ ਕੇ ਮੈਂ ਦਿਲੋਂ ਦੁਖੀ ਹੋ ਗਿਆ ਤੂੰ ਹਜੇ ਵੀ ਆਉਣਾ ਮੇਰੇ ਵਾਸਤੇ ਕੀਤਾ ਕੀ ਤੇਰੇ ਮੋਟਰਸਾਈਕਲ ਵਾਸਤੇ ਅੱਧੇ ਨਾਲ ਜ਼ਿਆਦਾ ਪੈਸੇ ਮੈਂ ਇਕੱਠੇ ਕਰ ਲੈਣ ਪੁੱਤਰ ਤੇਰੀਆਂ ਖੁਆਇਸ਼ਾਂ ਵਾਸਤੇ ਮੈਂ ਆਪਣੀਆਂ ਖੁਆਇਸ਼ਾਂ ਮਾਰਦੀਆਂ ਫਿਰ ਵੀ ਤੂੰ ਕਹੀ ਜਾਂਦਾ ਸਾਡੇ ਵਾਸਤੇ ਕੀਤਾ ਕੀ ਹੈ ਡੈਡੀ ਚੱਲ ਭਰਾ ਕੁਛ ਨਹੀਂ ਹੁੰਦਾ ਇਹਨੂੰ ਮਾਫ਼ ਕਰ ਦੇ ਭੈਣਾ ਗੱਲ ਮਾਫ਼ੀ ਦੀ ਨਹੀਂ ਹੈਗੀ ਐ ਵੇਲਾ ਭੈਣਾ ਸ਼ਰਟ ਮੀਨਾ ਨੇ ਲੈ ਦਿੱਤੀ ਹੈ ਭੈਣਾ ਵੇਲਾ ਮੇਰੇ ਕੱਪੜੇ ਥਾਂ ਥਾਂ ਪਾਟੇ ਮੈਂ ਉਹ ਪਾਈ ਕਰਨਾ ਬਾਪ ਨੇ ਇਹਦੇ ਵਾਸਤੇ ਕੀ ਕੀਤਾ ਉਦੋਂ ਪਤਾ ਲੱਗਿਆ ਖੁਦ ਬਾਪ ਬਣੇ ਜਦੋਂ ਆਪਣੀ ਔਲਾਦ ਲਈ ਓਵਰ ਟਾਈਮ ਕਰਨਾ ਪਿਆ ਤੂੰ ਆਪਣੀਆਂ ਖੁਆਇਸ਼ਾਂ ਮਾਰ ਕੇ ਬੱਚੇ ਦੀਆਂ ਖੁਆਇਸ਼ਾਂ ਪੂਰੇ ਕਰਨੀਆਂ ਪਈਆਂ ਤਾਂ ਪਤਾ ਉਦੋਂ ਲੱਗੇਗਾ ਤੈਨੂੰ ਪਤਾ ਹੋਣਾ ਕੁਝ ਬਾਪ ਕੀ ਹੁੰਦਾ ਡੈਡੀ ਸੌਰੀ ਮੈਨੂੰ ਮਾਫ਼ ਕਰ ਦੇ ਮੈਂ ਤੁਹਾਡੇ ਕੋਲ ਹਰ ਚੀਜ਼ ਦੀ ਡਿਮਾਂਡ ਕਰਦਾ ਰਿਹਾ ਕਦੀ ਤੁਹਾਡੇ ਬਾਰੇ ਸੋਚਿਆ ਹੀ ਨਹੀਂ ਮੇਰੇ ਕਦੀ ਦਿਮਾਗ 'ਚ ਹੀ ਨਹੀਂ ਆਇਆ ਕਿ ਮੇਰਾ ਪਿਓ ਅੱਜ ਤੱਕ ਕੱਸੇ ਕੱਪੜੇ ਪਾਉਂਦਾ ਰਿਹਾ ਅਤੇ ਮੈਂ ਬ੍ਰੈਂਡਿਡ ਸ਼ਰਟਾਂ ਪਾਉਂਦਾ ਰਿਹਾ ਡੈਡੀ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਨਾ ਅੱਗੋਂ ਤੋਂ ਕਦੀ ਇੱਦਾਂ ਨਹੀਂ ਕਰਾਂਗਾ ਡੈਡੀ ਤੁਸੀਂ ਬਿਲਕੁਲ ਸਹੀ ਕਹਿੰਦੇ ਹੋ ਪੁੱਤਰ ਮੈਂ ਤੇਰਾ ਬਾਪ ਆ ਗਲਤ ਰਸਤੇ ਜਾਂਦਾ ਤੈਨੂੰ ਦੇਖ ਨਹੀਂ ਸਕਦਾ ਤੈਨੂੰ ਮੈਂ ਇਸ ਵਾਸਤੇ ਟੋਕਣਾ ਪੁੱਤਰ ਤੇਰਾ ਯਾਰ ਤੇਰਾ ਸਾਹੁਣ ਹੈ ਨਾ ਉਹ ਤੈਨੂੰ ਗਲਤ ਰਸਤੇ ਲਾ ਰਿਹਾ ਤੇਰੇ ਪੈਸੇ ਬਰਬਾਦ ਕਰ ਰਿਹਾ ਪੁੱਤਰ ਮੈਂ ਇਹ ਨਹੀਂ ਚਾਹੁੰਦਾ ਜਿਹੜੇ ਦਿਨ ਮੈਂ ਮਾੜੇ ਵੇਖੇ ਤੂੰ ਹੀ ਦੇਖੇ ਪੁੱਤਰ ਮੈਂ ਤੁਹਾਨੂੰ ਦਿਲੋਂ ਪਿਆਰ ਕਰਨਾ ਡੈਡੀ ਮੈਨੂੰ ਮਾਫ਼ ਕਰ ਦੇ ਅੱਜ ਮੈਨੂੰ ਸਮਝ ਆ ਗਈ ਅੱਪੇ ਤੋਂ ਵੱਧ ਕੇ ਕੋਈ ਪਿਆਰ ਨਹੀਂ ਕਰ ਸਕਦਾ।